ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਟ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਪੰਜਾਬੀ ਵਿਆਕਰਨ ਦੀ ਸੀਰੀਜ਼ ਦੇ ਵਿੱਚ 6ਵਾਂ ਲੈਕਚਰ ਲੈ ਕੇ, ਜਿੱਥੇ ਆਪਾਂ ਅੱਜ ਪੜ੍ਹਨ ਵਾਲੇ ਹਾਂ ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਭਾਸ਼ਾ ਦਾ ਵਿਕਾਸ ਕਿਸ ਤਰ੍ਹਾਂ ਹੋਇਆ ਅਤੇ ਨਾਲ ਹੀ ਆਪਾਂ ਭਾਸ਼ਾ ਪਰਿਵਾਰ ਬਾਰੇ ਵੀ ਇੱਥੇ ਕੁਝ ਕੰਸੈਪਟ ਸਮਝਾਂਗੇ। ਅਤੇ ਮੈਂ ਤੁਹਾਨੂੰ ਦੱਸ ਦੇਵਾਂ, ਪੰਜਾਬੀ ਵਿਆਕਰਨ ਦੀ ਜਿਹੜੀ ਆਪਾਂ ਇਹ ਸੀਰੀਜ਼ ਸ਼ੁਰੂ ਕੀਤੀ ਹੈ, ਇਹ ਸਾਰੇ ਹੀ ਆਲ ਪੰਜਾਬ ਗਵਰਨਮੈਂਟ ਐਗਜ਼ਾਮਸ ਲਈ, PS ਟੈਟ ਲਈ, ਸੀ ਟੈਟ ਲਈ, ETT ਮਾਸਟਰ ਕੈਡਰ ਦੇ ਪੇਪਰ ਲਈ, ਜਿੱਥੇ ਪੰਜਾਬੀ ਵਿਆਕਰਨ ਆਉਂਦੀ ਹੈ, ਅਤੇ ਨਾਲ ਹੀ ਪਟਵਾਰੀ ਦੇ ਪੇਪਰ ਦੇ ਵਿੱਚ, ਅਤੇ ਹੋਰ ਜਿੰਨੇ ਵੀ ਪੰਜਾਬ ਗਵਰਨਮੈਂਟ ਐਗਜ਼ਾਮਸ ਹੈਗੇ, ਕੰਪੀਟੀਟਿਵ ਐਗਜ਼ਾਮਸ ਹੈ, ਉਹਨਾਂ ਦੇ ਵਿੱਚ ਪੰਜਾਬੀ ਵਿਆਕਰਨ ਦੀ ਸੀਰੀਜ਼ ਜਿਹੜੀ ਹੈ ਯੂਜ਼ਫੁਲ ਰਹਿਣ ਵਾਲੀ ਹੈ, ਕਿਉਂਕਿ ਇਸ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਪੰਜਾਬੀ ਵਿਆਕਰਨ ਨੂੰ ਡਿਸਕਸ ਕਰਨ ਵਾਲੇ ਹਾਂ। 3rd to 12th ਜਿਹੜੇ ਇੱਥੋਂ ਦਾ ਸਿਲੇਬਸ ਰਹੇਗਾ, ਅਤੇ ਜਿੰਨੇ ਵੀ ਤੁਹਾਡੇ ਨਾਲ ਤੁਹਾਡੇ ਜਾਣ ਪਛਾਣ ਦੇ ਵਿੱਚ ਤੁਹਾਡੇ ਫਰੈਂਡਸ ਹੈਗੇ ਆ ਅਤੇ ਜਿਹੜੇ ਇਸ ਤਰ੍ਹਾਂ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਆ ਅਤੇ ਉਹਨਾਂ ਨੂੰ ਪੰਜਾਬੀ ਵਿਆਕਰਨ ਦੀ ਵੀਡੀਓਜ਼ ਦੀ ਜ਼ਰੂਰਤ ਹੈ, ਤਾਂ ਪਲੀਜ਼ ਉਹਨਾਂ ਨਾਲ ਜ਼ਰੂਰ ਇਹ ਵੀਡੀਓਜ਼ ਜਿਹੜੀਆਂ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਡੇ ਨਾਲ ਹੋਰਾਂ ਲੋਕਾਂ ਨੂੰ ਵੀ ਜਿਹੜੀ ਹੈ ਇਹ ਯੂਜ਼ਫੁਲ ਇਨਫੋਰਮੇਸ਼ਨ ਸਭ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ। ਪੰਜਾਬੀ ਵਿਆਕਰਨ ਦੀ ਇਸ ਸੀਰੀਜ਼ ਦੇ ਵਿੱਚ ਅੱਜ ਆਪਾਂ ਪੜ੍ਹਨ ਵਾਲੇ ਹਾਂ ਪੰਜਾਬੀ ਭਾਸ਼ਾ ਅਤੇ ਉਸਦੇ ਵਿਕਾਸ ਬਾਰੇ, ਨਾਲ ਹੀ ਆਪਾਂ ਭਾਸ਼ਾ ਪਰਿਵਾਰ ਬਾਰੇ ਵੀ ਗੱਲ ਕਰਾਂਗੇ। ਹਾਂਜੀ, ਤਾਂ ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਭਾਸ਼ਾ ਬਾਰੇ। ਪੰਜਾਬੀ ਭਾਸ਼ਾ, ਇਸ ਤੋਂ ਪਹਿਲਾਂ ਆਪਾਂ ਭਾਸ਼ਾ ਕੀ ਹੁੰਦੀ ਹੈ, ਚਾਹੇ ਉਹ ਕੋਈ ਵੀ ਭਾਸ਼ਾ ਹੋਵੇ, ਭਾਸ਼ਾ ਕੀ ਹੁੰਦੀ ਹੈ ਉਸਦੇ ਬਾਰੇ ਡਿਟੇਲਡ ਜਿਹੜੀ ਹੈ ਜਾਣਕਾਰੀ ਪਿਛਲੇ ਕਈ ਵੀਡੀਓਜ਼ ਦੇ ਵਿੱਚ ਲਿੱਤੀ ਹੈ, ਅਤੇ ਅੱਜ ਆਪਾਂ ਗੱਲ ਕਰਨ ਵਾਲੇ ਹਾਂ ਉਸਦੇ ਵਿੱਚੋਂ ਸਪੈਸ਼ਲੀ ਪੰਜਾਬੀ ਭਾਸ਼ਾ ਬਾਰੇ, ਅਤੇ ਅੱਗੇ ਆਪਾਂ ਪੰਜਾਬੀ ਭਾਸ਼ਾ ਦੀ ਵਿਆਕਰਨ ਪੂਰੀ ਉਸਦੇ ਬਾਰੇ ਡਿਟੇਲ ਵਿੱਚ ਅੱਗੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ। ਅੱਜ ਆਪਾਂ ਕਰ ਰਹੇ ਹਾਂ ਜੀ ਪੰਜਾਬੀ ਭਾਸ਼ਾ। ਤਾਂ ਪੰਜਾਬੀ ਭਾਸ਼ਾ ਜਿਹੜੀ ਹੈਗੀ ਹੈ, ਸਭ ਤੋਂ ਪਹਿਲਾਂ ਤਾਂ ਇਹ ਗੱਲ ਕਰ ਲੈਂਦੇ ਹਾਂ ਕਿ ਇਸਦਾ ਵਿਕਾਸ ਕਿਹੜੀ ਭਾਸ਼ਾ ਤੋਂ ਹੋਇਆ। ਤਾਂ ਪੰਜਾਬੀ ਭਾਸ਼ਾ ਦਾ ਜਿਹੜਾ ਵਿਕਾਸ ਹੈ ਉਹ ਹੋਇਆ ਜੀ ਸੰਸਕ੍ਰਿਤ ਭਾਸ਼ਾ ਤੋਂ। ਤਾਂ ਸੰਸਕ੍ਰਿਤ ਭਾਸ਼ਾ ਤੋਂ ਨਿਕਲੀ ਹੈਗੀ ਜੀ ਇਹ ਪੰਜਾਬੀ ਭਾਸ਼ਾ। ਸੰਸਕ੍ਰਿਤ ਭਾਸ਼ਾ ਤੋਂ ਵਿਕਸਿਤ ਜਿਹੜੀ ਇਹ ਭਾਸ਼ਾ ਹੋਈ ਹੈ। ਤਾਂ ਪੰਜਾਬੀ ਭਾਸ਼ਾ ਦਾ ਜਿਹੜਾ ਵਿਕਾਸ ਹੈ ਉਹ ਸੰਸਕ੍ਰਿਤ ਭਾਸ਼ਾ ਤੋਂ ਹੋਇਆ। ਹਾਲਾਂਕਿ ਸਾਨੂੰ ਪਤਾ ਹੈ ਕਿ ਹਿੰਦੀ ਹੋ ਗਈ ਜਾਂ ਹੋਰ ਵੀ ਕਈ ਐਸੀਆਂ ਭਾਸ਼ਾਵਾਂ ਨੇ, ਉਹਨਾਂ ਦਾ ਮੂਲ ਜਿਹੜਾ ਭਾਸ਼ਾ ਹੈਗੀ ਉਹ ਸੰਸਕ੍ਰਿਤ ਭਾਸ਼ਾ ਹੀ ਰਹੀ ਹੈ। ਤਾਂ ਪੰਜਾਬੀ ਦੀ ਵੀ ਜਿਹੜੀ ਭਾਸ਼ਾ ਹੈ ਉਹ ਸੰਸਕ੍ਰਿਤ ਭਾਸ਼ਾ ਰਹੀ ਹੈ। ਸੰਸਕ੍ਰਿਤ ਤੋਂ ਹੋਂਦ ਦੇ ਵਿੱਚ ਆਈ ਪੰਜਾਬੀ ਭਾਸ਼ਾ, ਲੇਕਿਨ ਜਿਹੜੀ ਪੰਜਾਬੀ ਅਸੀਂ ਅੱਜ ਪੜ੍ਹਦੇ ਹਾਂ, ਜਿਹੜੀ ਪੰਜਾਬੀ ਦਾ ਰੂਪ ਅਸੀਂ ਅੱਜ ਦੇਖਦੇ ਹਾਂ, ਉਹ ਪਹਿਲਾਂ ਇਸ ਤਰ੍ਹਾਂ ਦਾ ਰੂਪ ਨਹੀਂ ਸੀ, ਜਾਂ ਉਹ ਰੂਪ ਸੰਸਕ੍ਰਿਤ ਦੇ ਵਿੱਚੋਂ ਨਿਕਲਿਆ ਹੋਇਆ ਰੂਪ ਨਹੀਂ ਸੀ। ਉਸ ਦੇ ਵਿੱਚ ਤਾਂ ਬਹੁਤ ਸਾਰੀਆਂ ਜਿਹੜੀਆਂ ਉਹ ਚੇਂਜਿਸ ਆ ਚੁੱਕੀਆਂ ਨੇ। ਤਾਂ ਮੈਂ ਇਹ ਕਹਿ ਸਕਦੀ ਹਾਂ ਕਿ ਸੰਸਕ੍ਰਿਤ ਤੋਂ ਵਿਕਾਸ ਹੋਇਆ ਪੰਜਾਬੀ ਭਾਸ਼ਾ ਦਾ। ਪਰ ਅੱਜ ਜਿਹੜੀ ਅਸੀਂ ਅਜੋਕਾ ਰੂਪ ਜਿਹੜਾ ਪੰਜਾਬੀ ਦਾ ਦੇਖਦੇ ਹਾਂ, ਪੰਜਾਬੀ ਦਾ ਅੱਜ ਦਾ ਜਿਹੜਾ ਰੂਪ ਅਸੀਂ ਦੇਖਦੇ ਹਾਂ, ਜੋ ਪੰਜਾਬੀ ਅਸੀਂ ਅੱਜ ਪੜ੍ਹਦੇ ਹਾਂ, ਲਿਖਦੇ ਹਾਂ, ਉਹ ਕਿੱਥੋਂ ਆਈ ਹੈ? ਤਾਂ ਉਹ ਪ੍ਰਾਕਿਰਤਾਂ ਅਤੇ ਅਪਭ੍ਰੰਸ਼ ਭਾਸ਼ਾ ਤੋਂ ਨਿਕਲੀ ਹੈ। ਤਾਂ ਸੰਸਕ੍ਰਿਤ ਤੋਂ ਜ਼ਰੂਰ ਪੰਜਾਬੀ ਭਾਸ਼ਾ ਜਿਹੜੀ ਨਿਕਲੀ ਹੈ, ਲੇਕਿਨ ਅੱਜ ਦਾ ਜਿਹੜਾ ਪੰਜਾਬੀ ਦਾ ਰੂਪ ਆਪਾਂ ਦੇਖਦੇ ਹਾਂ, ਉਸ 'ਤੇ ਉਹ ਜਿਹੜਾ ਰੂਪ ਹੈ ਉਹ ਕਿੱਥੋਂ ਨਿਕਲਿਆ ਹੈ ਜੀ? ਉਹ ਪ੍ਰਾਕ੍ਰਿਤ ਅਤੇ ਅਪਭ੍ਰੰਸ਼ ਭਾਸ਼ਾ ਤੋਂ ਨਿਕਲਿਆ ਹੈ। ਉਸਦਾ ਇਫੈਕਟ, ਇਹਨਾਂ ਭਾਸ਼ਾਵਾਂ ਦਾ ਇਫੈਕਟ ਜਾਂ ਇਹਨਾਂ ਰੂਪਾਂ ਦਾ ਜਿਹੜਾ ਇਫੈਕਟ ਹੈ ਉਹ ਅੱਜ ਦੀ ਭਾਸ਼ਾ ਦੇ ਉੱਤੇ ਦੇਖਿਆ ਜਾਂਦਾ ਹੈ। ਅਤੇ ਕਿਉਂਕਿ ਸੰਸਕ੍ਰਿਤ ਤੋਂ ਨਿਕਲੀ ਪੰਜਾਬੀ, ਅਤੇ ਫਿਰ ਉਸ 'ਤੇ ਪ੍ਰਾਕ੍ਰਿਤ ਅਤੇ ਅਪਭ੍ਰੰਸ਼ਾਂ ਤੋਂ ਜਿਹੜੀ ਹੈ ਚੇਂਜ ਹੁੰਦੀ ਹੋਈ, ਮੋਲਡ ਹੁੰਦੀ ਹੋਈ ਅੱਜ ਦਾ ਇਹਦਾ ਰੂਪ ਜਿਹੜਾ ਬਣਿਆ ਹੈ। ਲੇਕਿਨ ਅੱਜ ਦੇ ਰੂਪ ਜਿਹੜਾ ਹੈ ਪੰਜਾਬੀ ਭਾਸ਼ਾ ਦਾ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਪਿਛਲੀ ਵੀਡੀਓ ਦੇ ਵਿੱਚ, ਕਿ ਪੰਜਾਬੀ ਜਿਹੜੀ ਭਾਸ਼ਾ ਹੈ ਜਾਂ ਕੋਈ ਵੀ ਭਾਸ਼ਾ ਹੈਗੀ ਆ, ਉਸ 'ਤੇ ਹੋਰ ਕਈ ਸਾਰੀਆਂ ਚੀਜ਼ਾਂ ਦਾ, ਉਸ ਹਾਲਾਤ ਦਾ, ਉੱਥੋਂ ਦੇ ਵਾਤਾਵਰਨ ਦਾ ਜਾਂ ਉੱਥੋਂ ਦੇ ਲੋਕਾਂ ਦਾ ਜਿਹੜਾ ਇਫੈਕਟ ਹੈਗਾ ਉਹ ਜ਼ਰੂਰ ਪੈਂਦਾ। ਤਾਂ ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਅਤੇ ਆਪਣੇ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਦੇਸ਼ਾਂ ਨੇ ਆ ਕੇ ਜਿਹੜਾ ਰਾਜ ਕੀਤਾ, ਬਹੁਤ ਸਾਰੇ ਲੋਕਾਂ ਨੇ ਆ ਕੇ ਰਾਜ ਕੀਤਾ। ਤਾਂ ਉਹਨਾਂ ਦੀਆਂ ਵਿਦੇਸ਼ੀ ਜਿਹੜੀਆਂ ਭਾਸ਼ਾਵਾਂ ਨੇਗੀਆਂ, ਉਹਨਾਂ ਦਾ ਵੀ ਪੰਜਾਬੀ ਭਾਸ਼ਾ ਦੇ ਉੱਤੇ ਬਹੁਤ ਇਫੈਕਟ ਪਿਆ, ਬਹੁਤ ਪ੍ਰਭਾਵ ਪਿਆ, ਜਿਹਦੇ ਕਰਕੇ ਪੰਜਾਬੀ ਭਾਸ਼ਾ ਦਾ ਅੱਜ ਅਜੋਕਾ ਰੂਪ ਜਿਹੜਾ ਅਸੀਂ ਦੇਖਦੇ ਹਾਂ, ਉਹਦੇ ਵਿੱਚ ਅਲੱਗ-ਅਲੱਗ ਕਈ ਭਾਸ਼ਾਵਾਂ ਦਾ ਜਿਹੜਾ ਉਹ ਮਿਕਸਚਰ ਹੈ, ਉਹਨਾਂ ਦਾ ਪ੍ਰਭਾਵ ਸਾਨੂੰ ਦੇਖਣ ਨੂੰ ਮਿਲਦਾ ਹੈ। ਅਤੇ ਕਿਹੜੀਆਂ ਭਾਸ਼ਾਵਾਂ ਨੇ ਜਿਨ੍ਹਾਂ ਦਾ ਪ੍ਰਭਾਵ ਅੱਜ ਦੀ ਪੰਜਾਬੀ ਭਾਸ਼ਾ ਦੇ ਰੂਪ ਦੇ ਉੱਤੇ ਸਾਨੂੰ ਮਿਲਦਾ ਹੈ? ਤਾਂ ਉਹ ਹੈਗੀਆਂ ਨੇ ਜੀ ਅਰਬੀ ਭਾਸ਼ਾ, ਕਿਉਂਕਿ ਸਾਨੂੰ ਪਤਾ ਮੁਗਲਾਂ ਨੇ ਆ ਕੇ, ਪਠਾਨਾਂ ਨੇ ਅੱਗੇ ਸਾਡੇ ਇੱਥੇ ਰਾਜ ਕੀਤਾ। ਤਾਂ ਅਰਬੀ, ਫਾਰਸੀ, ਬ੍ਰਿਜ ਭਾਸ਼ਾ, ਜਿਸ ਨੂੰ ਬ੍ਰਿਜੀ ਭਾਸ਼ਾ ਵੀ ਕਹਿ ਦਿੰਦੇ ਨੇ, ਅਤੇ ਹੋਰ ਕਈ ਭਾਸ਼ਾਵਾਂ, ਜਿਹਦੇ ਵਿੱਚੋਂ ਅੰਗਰੇਜ਼ੀ ਸਭ ਤੋਂ ਮਹੱਤਵਪੂਰਨ ਭਾਸ਼ਾ ਰਹੀ ਹੈ, ਕਿਉਂਕਿ ਅੰਗਰੇਜ਼ਾਂ ਨੇ ਬਹੁਤ ਸਮੇਂ ਤੱਕ ਸਾਡੇ 'ਤੇ ਰਾਜ ਕੀਤਾ। ਤਾਂ ਅੰਗਰੇਜ਼ੀ ਭਾਸ਼ਾ ਦਾ ਪ੍ਰਭਾਵ ਪੰਜਾਬੀ ਭਾਸ਼ਾ ਉੱਪਰ ਦੇਖਣ ਨੂੰ ਮਿਲਦਾ ਹੈ। ਪੰਜਾਬੀ ਭਾਸ਼ਾ ਜਿਹੜੀ ਹੈ ਉਹ ਜ਼ਰੂਰ ਸੰਸਕ੍ਰਿਤ ਭਾਸ਼ਾ ਤੋਂ ਵਿਕਸਿਤ ਹੋਈ ਹੈ, ਪਰ ਉਸਦਾ ਅੱਜ ਦਾ ਰੂਪ ਜਿਹੜਾ ਹੈ ਉਹ ਪ੍ਰਾਕ੍ਰਿਤਾਂ ਅਤੇ ਅਪਭ੍ਰੰਸ਼ ਭਾਸ਼ਾ ਤੋਂ ਨਿਕਲਿਆ ਹੋਇਆ, ਅਤੇ ਨਾਲ ਹੀ ਉਸ 'ਤੇ ਹੋਰ ਵਿਦੇਸ਼ੀ ਭਾਸ਼ਾਵਾਂ, ਜਿਵੇਂ ਉਹਦੇ ਵਿੱਚੋਂ ਅਰਬੀ, ਫਾਰਸੀ, ਬ੍ਰਿਜ, ਅੰਗਰੇਜ਼ੀ ਅਤੇ ਹੋਰ ਕਈ ਭਾਸ਼ਾਵਾਂ ਦਾ ਜਿਹੜਾ ਇਫੈਕਟ ਹੈ, ਪ੍ਰਭਾਵ ਹੈ, ਉਹ ਦੇਖਣ ਨੂੰ ਮਿਲਦਾ ਹੈ। ਅਤੇ ਇੱਥੇ ਇੱਕ ਆਪਾਂ ਗੱਲ ਕਰ ਲਈ ਕਿ ਪੰਜਾਬੀ ਜਾਂ ਕੋਈ ਵੀ ਭਾਸ਼ਾ ਹੁੰਦੀ ਹੈ, ਉਸਦਾ ਸਭ ਤੋਂ ਪਹਿਲਾਂ ਜਿਹੜਾ ਰੂਪ ਹੈ ਉਹ ਕਿਹੜਾ ਹੋਂਦ ਦੇ ਵਿੱਚ ਆਉਂਦਾ? ਤਾਂ ਮੌਖਿਕ ਰੂਪ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਹੋਂਦ ਵਿੱਚ ਆਉਂਦਾ ਹੈ। ਸਭ ਤੋਂ ਪਹਿਲਾਂ
ਹੋਂਦ ਵਿੱਚ ਆਉਂਦਾ ਹੈ। ਕਿਉਂਕਿ ਕੋਈ ਵੀ ਭਾਸ਼ਾ ਹੈ ਸਭ ਤੋਂ ਪਹਿਲਾਂ ਉਸਨੂੰ ਬੋਲਣਾ ਜਿਹੜਾ ਹੈ ਉਹ ਸਿੱਖਿਆ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਕਿਹੜਾ ਰੂਪ ਹੈ, ਮੌਖਿਕ ਰੂਪ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਹੋਂਦ ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਉਸਦਾ ਜਿਹੜਾ ਲਿਖਿਤ ਰੂਪ ਹੈ ਉਹ ਹੋਂਦ ਦੇ ਵਿੱਚ ਆਉਂਦਾ ਹੈ। ਲਿਖਿਤ ਰੂਪ ਜਿਹੜਾ ਹੈ ਉਹ ਬਾਅਦ ਵਿੱਚ ਹੋਂਦ ਵਿੱਚ ਆਉਂਦਾ ਹੈ। ਲਿਖਿਤ ਰੂਪ ਨੂੰ ਹੋਂਦ ਦੇ ਵਿੱਚ ਜਿਹੜਾ ਬਾਅਦ ਦੇ ਵਿੱਚ ਆਉਂਦਾ ਹੈ ਉਸਨੂੰ ਹੋਂਦ ਦੇ ਵਿੱਚ ਲਿਆਉਣ ਲਈ ਕੁਛ ਚੀਜ਼ਾਂ ਦੀ ਜ਼ਰੂਰਤ ਹੈ। ਕਿਹੜੀ ਚੀਜ਼ਾਂ ਦੀ ਜ਼ਰੂਰਤ ਹੈ? ਚਿੰਨ੍ਹਾਂ ਦੀ, ਜਿਸਨੂੰ ਅਸੀਂ ਲਿਪੀ ਕਹਿੰਦੇ ਹਾਂ। ਅਤੇ ਸਹੀ ਤਰੀਕੇ ਨਾਲ ਲਿਖਣ ਲਈ ਸਾਨੂੰ ਇੱਥੇ ਨਿਯਮਾਂ ਦੀ, ਕਿਹੜੀ ਵਿਆਕਰਨਿਕ ਨਿਯਮਾਂ ਦੀ ਜਿਹੜੀ ਜ਼ਰੂਰਤ ਹੈ ਉਹਦੀ ਜ਼ਰੂਰਤ ਪੈਂਦੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੀ ਭਾਸ਼ਾ ਦਾ ਜਿਹੜਾ ਮੌਖਿਕ ਰੂਪ ਹੈ ਉਹ ਸਭ ਤੋਂ ਪਹਿਲਾਂ ਹੋਂਦ ਵਿੱਚ ਆਉਂਦਾ ਹੈ, ਲੇਕਿਨ ਉਸਦੇ ਚਿੰਨ੍ਹ, ਉਸਦੀ ਲਿਪੀ ਅਤੇ ਉਸਦੇ ਨਾਲ ਜੁੜੇ ਹੋਏ ਨਿਯਮ ਜਿਹੜੇ ਹੈਗੇ ਨੇ ਉਹ ਸਾਰੇ ਬਾਅਦ ਵਿੱਚ ਆਉਂਦੇ ਹਨ। ਤਾਂ ਜਿਹੜਾ ਕੁਐਸਚਨ ਆ ਜਾਂਦਾ ਅਗਰ ਐਗਜ਼ਾਮ ਦੇ ਵਿੱਚ ਕਿ ਭਾਸ਼ਾ ਦਾ ਜਿਹੜਾ ਕਿਹੜਾ ਰੂਪ ਸਭ ਤੋਂ ਪਹਿਲਾਂ ਆਉਂਦਾ ਹੈ, ਤਾਂ ਸਭ ਤੋਂ ਪਹਿਲਾਂ ਮੌਖਿਕ ਰੂਪ ਜਿਹੜਾ ਹੋਂਦ ਵਿੱਚ ਆਉਂਦਾ ਹੈ, ਜਿਸਨੂੰ ਅਸੀਂ ਮੁੱਢਲਾ ਰੂਪ ਕਹਿੰਦੇ ਹਾਂ। ਅਤੇ ਨਿਯਮ ਜਿਹੜੇ ਨੇ ਵਿਆਕਰਨਿਕ ਨਿਯਮ ਨੇ ਉਹ ਬਾਅਦ ਦੇ ਵਿੱਚ ਹੋਂਦ ਵਿੱਚ ਆਉਂਦੇ ਨੇ, ਭਾਸ਼ਾ ਤੋਂ ਬਾਅਦ ਦੇ ਵਿੱਚ ਹੋਂਦ ਵਿੱਚ ਆਉਂਦੇ ਨੇ, ਜੋ ਕਿ ਭਾਸ਼ਾ ਨੂੰ ਇੱਕ ਸਹੀ ਤਰੀਕੇ ਨਾਲ ਜਿਹੜੇ ਲਿਖਣ ਦੇ ਵਿੱਚ ਹੈਲਪ ਕਰਦੇ ਨੇ। ਆਪਾਂ ਗੱਲ ਕਰ ਲਈਏ ਕਿ ਪੰਜਾਬੀ ਜਿਹੜੀ ਹੈਗੀ ਆ ਉਹਦੇ ਪੰਜਾਬੀ ਦਾ ਜਾਂ ਕਿਸੇ ਵੀ ਭਾਸ਼ਾ ਦਾ ਜਿਹੜਾ ਰੂਪ ਹੈ ਮੌਖਿਕ ਰੂਪ ਪਹਿਲਾਂ ਹੁੰਦਾ ਅਤੇ ਨਿਯਮ ਜਿਹੜੇ ਵਿਆਕਰਨਿਕ ਨਿਯਮ ਨੇ ਉਹ ਬਾਅਦ ਵਿੱਚ ਆਉਂਦੇ ਨੇ। ਤਾਂ ਪੰਜਾਬੀ ਭਾਸ਼ਾ ਦੀ ਆਪਾਂ ਗੱਲ ਕਰ ਲਈਏ ਤਾਂ ਇੱਥੇ ਇਹਦੇ ਵਿਆਕਰਨਿਕ ਜਿਹੜੇ ਨਿਯਮ ਨੇ, ਕਿਉਂਕਿ ਇਹਨਾਂ ਉੱਪਰ ਹੋਰ ਵੀ ਕਈ ਸਾਰੀ ਭਾਸ਼ਾਵਾਂ ਦਾ ਜਿਹੜਾ ਪ੍ਰਭਾਵ ਹੈ ਉਹ ਦੇਖਣ ਨੂੰ ਮਿਲਦਾ ਹੈ, ਤਾਂ ਇਸਦੇ ਵਿਆਕਰਨਾਂ ਦੇ ਨਿਯਮ ਉੱਪਰ ਵੀ ਜਿਹੜਾ ਹੋਰ ਸਾਰੀਆਂ ਭਾਸ਼ਾਵਾਂ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਹੋਰ ਭਾਸ਼ਾਵਾਂ ਦੇ ਨਿਯਮਾਂ ਦੇ ਆਧਾਰ 'ਤੇ ਪੰਜਾਬੀ ਦੇ ਵਿਆਕਰਨਿਕ ਨਿਯਮ ਨੇ ਜਿਹੜੇ ਉਹ ਬਣਾਏ ਗਏ ਨੇ। ਤਾਂ ਕਿਹੜੀਆਂ ਐਸੀਆਂ ਭਾਸ਼ਾਵਾਂ ਨੇ ਜਿਹਦੇ ਵਿੱਚੋਂ ਮੁੱਖ ਰੂਪ ਦੇ ਵਿੱਚ ਸੰਸਕ੍ਰਿਤ, ਉਸ ਤੋਂ ਬਾਅਦ ਇਸ 'ਤੇ ਜਿਹੜਾ ਬਹੁਤ ਜ਼ਿਆਦਾ ਇਫੈਕਟ ਪਿਆ ਉਹ ਹੈ ਫਾਰਸੀ ਅਤੇ ਅੰਗਰੇਜ਼ੀ। ਤਾਂ ਮੁੱਖ ਰੂਪ ਦੇ ਵਿੱਚ ਇਹਨਾਂ ਭਾਸ਼ਾਵਾਂ ਦਾ ਜਿਹੜਾ ਹੈ ਵਿਆਕਰਨਿਕ ਨਿਯਮ ਨੇ, ਜਿਹੜੇ ਇਹਨਾਂ ਭਾਸ਼ਾਵਾਂ ਦੇ ਜਿਹੜੇ ਵਿਆਕਰਨਿਕ ਨਿਯਮ ਜਿਹੜੇ ਨੇ ਉਹ ਆਧਾਰ ਬਣੇ ਨੇ, ਕਿਸ ਦਾ ਆਧਾਰ ਹਨ, ਕਿਸ ਦਾ? ਪੰਜਾਬੀ ਭਾਸ਼ਾ ਦੇ ਵਿਆਕਰਨ ਦਾ। ਤਾਂ ਸੰਸਕ੍ਰਿਤ, ਫਾਰਸੀ ਔਰ ਅੰਗਰੇਜ਼ੀ ਐਸੀਆਂ ਕੁਝ ਮੁੱਖ ਭਾਸ਼ਾਵਾਂ ਹਨ ਜਿਨ੍ਹਾਂ ਦਾ ਇਫੈਕਟ, ਜਿਹੜਾ ਪ੍ਰਭਾਵ ਹੈ ਪੰਜਾਬੀ ਭਾਸ਼ਾ 'ਤੇ ਇੰਨਾ ਹੈ ਕਿ ਉਹਨਾਂ ਦੇ ਵਿਆਕਰਨ ਦੇ ਜਿਹੜੇ ਨਿਯਮ ਹਨ ਉਹ ਹੀ ਆਧਾਰ ਬਣੇ ਪੰਜਾਬੀ ਭਾਸ਼ਾ ਦੇ ਵਿਆਕਰਨ ਦੇ ਨਿਯਮ ਬਣਾਉਣ ਦਾ। ਤਾਂ ਇਹਨਾਂ ਦੇ ਨਿਯਮ ਦੇ ਬੇਸ 'ਤੇ ਹੀ ਪੰਜਾਬੀ ਭਾਸ਼ਾ ਦੇ ਵਿਆਕਰਨ ਦੇ ਜਿਹੜੇ ਨਿਯਮ ਬਣਾਏ ਗਏ ਨੇ। ਹਾਲਾਂਕਿ ਇਸਦਾ ਮੌਖਿਕ ਰੂਪ ਪਹਿਲਾਂ ਹੋਂਦ ਵਿੱਚ ਆ ਚੁੱਕਿਆ ਸੀ, ਨਿਯਮ ਜਿਹੜੇ ਨੇ ਉਹ ਬਾਅਦ ਵਿੱਚ ਹੋਂਦ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਉੱਤੇ ਵਿਦੇਸ਼ੀ ਭਾਸ਼ਾਵਾਂ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਪੰਜਾਬੀ ਭਾਸ਼ਾ ਸੰਸਕ੍ਰਿਤ ਭਾਸ਼ਾ ਤੋਂ ਜਿਹੜੀ ਉਹ ਨਿਕਲੀ ਹੈ, ਵਿਕਸਿਤ ਹੋਈ ਹੈ। ਪੰਜਾਬ ਜਿਹੜਾ ਹੈ, ਪੰਜਾਬੀ ਭਾਸ਼ਾ ਨੂੰ ਪੰਜਾਬੀ ਭਾਸ਼ਾ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹ ਪੰਜਾਬ ਦੀ ਭਾਸ਼ਾ ਹੈ। ਪੰਜਾਬ ਮਤਲਬ ਪੰਜ ਆਬ ਮਤਲਬ 5 ਦਰਿਆਵਾਂ ਦੀ ਧਰਤੀ 'ਤੇ ਬੋਲੀ ਜਾਣ ਵਾਲੀ ਭਾਸ਼ਾ ਪੰਜਾਬੀ ਭਾਸ਼ਾ। ਸਾਨੂੰ ਪਤਾ ਹੈ ਕਿ ਸਾਡੀ ਧਰਤੀ ਯਾਨੀ ਕਿ ਪੰਜਾਬ ਦੀ ਧਰਤੀ ਉਹ ਦਰਿਆਵਾਂ ਵਾਲੀ ਧਰਤੀ ਹੈ, ਅਤੇ ਦਰਿਆਵਾਂ ਦੇ ਬੇਸ 'ਤੇ ਸਾਡੇ ਇਲਾਕੇ ਜਿਹੜੇ ਨੇ ਉਹ ਵੰਡੇ ਹੋਏ ਨੇ। ਤਾਂ ਇਸੇ ਤਰ੍ਹਾਂ ਪੰਜਾਬੀ ਭਾਸ਼ਾ ਵੀ ਜਿਹੜੀ ਹੈ ਦਰਿਆਵਾਂ ਦੀ ਹੱਦਬੰਦੀ ਦੇ ਅਨੁਸਾਰ ਜਿਹੜੀ ਹੈ ਉਹ ਅੱਗੇ ਕਈ ਭਾਗਾਂ ਦੇ ਵਿੱਚ ਵੰਡੀ ਜਾਂਦੀ ਹੈ। ਜਿਵੇਂ ਦੋ ਦਰਿਆਵਾਂ ਦੇ ਵਿਚਾਲੇ ਦੇ ਇਲਾਕੇ ਦੀ ਜਿਹੜੀ ਭਾਸ਼ਾ ਹੁੰਦੀ ਹੈ ਉਹ ਹੋਰ ਹੁੰਦੀ ਹੈ, ਕਿਸੇ ਹੋਰ 2 ਦਰਿਆਵਾਂ ਦੇ ਵਿਚਾਲੇ ਦੀ ਇਲਾਕੇ ਜਿਹੜੀ ਭਾਸ਼ਾ ਹੈਗੀ ਆ ਉਹਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਆ ਜਾਂਦਾ ਹੈ। ਤਾਂ ਦਰਿਆਵਾਂ ਦੀ ਹੱਦਬੰਦੀ ਦੇ ਕਾਰਨ ਜਿਹੜਾ ਹੈ ਇੱਥੇ ਪੰਜਾਬੀ ਭਾਸ਼ਾ ਦੇ ਹੋਰ ਕਈ ਰੂਪ ਸਾਨੂੰ ਦੇਖਣ ਨੂੰ ਮਿਲਦੇ ਨੇ। ਤਾਂ ਆਪਾਂ ਇੱਥੇ ਲਿਖ ਸਕਦੇ ਹਾਂ ਦਰਿਆਵਾਂ ਅਤੇ ਵਿਦੇਸ਼ੀ ਪ੍ਰਭਾਵਾਂ ਦੀਆਂ ਹੱਦਾਂ ਕਾਰਨ ਪੰਜਾਬੀ ਭਾਸ਼ਾ ਦੇ ਕਈ ਹੋਰ ਰੂਪ ਜਾਂ ਉਪ ਭਾਸ਼ਾਵਾਂ ਦੇਖਣ ਨੂੰ ਮਿਲਦੀਆਂ ਹਨ। ਇਹ ਉਪ ਭਾਸ਼ਾਵਾਂ ਕਿਹੜੀਆਂ ਹਨ ਜੀ, ਉਹਨਾਂ ਨੂੰ ਆਪਾਂ ਡਿਟੇਲ ਦੇ ਵਿੱਚ ਅੱਗੇ ਡਿਸਕਸ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਭਾਸ਼ਾ ਪਰਿਵਾਰ ਬਾਰੇ। ਹਾਂਜੀ, ਤਾਂ ਆਪਾਂ ਕਰਨ ਲੱਗੇ ਹਾਂ ਭਾਸ਼ਾ ਪਰਿਵਾਰ। ਕਿੰਨੇ ਭਾਸ਼ਾ ਪਰਿਵਾਰ ਹਨ? ਤਾਂ ਭਾਸ਼ਾ ਪਰਿਵਾਰ ਜਿਹੜੇ ਹੈਗੇ ਨੇ ਉਹ ਟੋਟਲ 4 ਹੈਗੇ ਆ ਜੀ ਭਾਸ਼ਾ ਪਰਿਵਾਰ। ਕਿਹੜੇ ਭਾਸ਼ਾ ਪਰਿਵਾਰ ਹਨ? ਸਭ ਤੋਂ ਪਹਿਲਾਂ ਹੈਗਾ ਜੀ ਭਾਰਤੀ ਆਰੀਆ ਭਾਸ਼ਾ ਪਰਿਵਾਰ। ਦੂਸਰਾ ਹੈ ਸਾਮੀ ਪਰਿਵਾਰ, ਸਾਮੀ ਭਾਸ਼ਾ ਪਰਿਵਾਰ। ਤੀਸਰਾ ਹੈ ਹਾਮੀ ਭਾਸ਼ਾ ਪਰਿਵਾਰ।
ਤੇ ਨਾਲ ਹੀ ਇੱਥੇ ਚੌਥਾ ਆ ਜਾਂਦਾ ਹੈ ਦਰਾਵੜ ਭਾਸ਼ਾ ਪਰਿਵਾਰ। ਤੇ ਇਹ 4 ਮੁੱਖ ਭਾਸ਼ਾ ਪਰਿਵਾਰ ਹਨ ਜੀ। ਤੇ ਇਹਦਾ ਨਾਮ ਜਿਹੜੇ ਤੁਸੀਂ ਯਾਦ ਕਰ ਲਓ, ਇਹ 4 ਭਾਸ਼ਾ ਪਰਿਵਾਰ ਹਨ। ਭਾਰਤੀ ਆਰੀਆ ਭਾਸ਼ਾ ਪਰਿਵਾਰ, ਸਾਮੀ ਭਾਸ਼ਾ ਪਰਿਵਾਰ, ਹਾਮੀ ਭਾਸ਼ਾ ਪਰਿਵਾਰ ਤੇ ਦਰਾਵੜ ਭਾਸ਼ਾ ਪਰਿਵਾਰ। ਇਹਨਾਂ ਦੇ ਵਿੱਚੋਂ ਜਿਹੜੀ ਪੰਜਾਬੀ ਹੈ ਉਹ ਕਿਸ ਚੀਜ਼ ਨਾਲ, ਕਿਹੜੇ ਭਾਸ਼ਾ ਪਰਿਵਾਰ ਨਾਲ ਰਿਲੇਟ ਕਰਦੀ ਹੈ? ਤਾਂ ਪੰਜਾਬੀ ਦਾ ਜਿਹੜਾ ਸੰਬੰਧ ਹੈ, ਪੰਜਾਬੀ ਦਾ ਸੰਬੰਧ ਉਹ ਹੈਗਾ ਜੀ ਭਾਰਤੀ ਆਰੀਆ ਭਾਸ਼ਾ ਪਰਿਵਾਰ ਨਾਲ। ਤਾਂ ਪੰਜਾਬੀ ਦਾ ਸੰਬੰਧ ਭਾਰਤੀ ਆਰੀਆ ਭਾਸ਼ਾ ਪਰਿਵਾਰ ਨਾਲ ਹੈ। ਇਹ ਕੁਐਸਚਨ ਜਿਹੜਾ ਮੋਸਟ ਇੰਪੋਰਟੈਂਟ ਕੁਐਸਚਨ ਹੈਗਾ ਜੀ। ਭਾਸ਼ਾ ਪਰਿਵਾਰ ਤੇ ਕੁਐਸਚਨ ਐਗਜ਼ਾਮ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ। ਭਾਸ਼ਾ ਪਰਿਵਾਰ 4 ਹਨ: ਭਾਰਤੀ ਆਰੀਆ ਭਾਸ਼ਾ ਪਰਿਵਾਰ, ਸਾਮੀ ਭਾਸ਼ਾ ਪਰਿਵਾਰ, ਹਾਮੀ ਭਾਸ਼ਾ ਪਰਿਵਾਰ, ਦਰਾਵੜ ਭਾਸ਼ਾ ਪਰਿਵਾਰ। ਤੇ ਪੰਜਾਬੀ ਭਾਸ਼ਾ ਦਾ ਜਿਹੜਾ ਸੰਬੰਧ ਹੈ ਉਹ ਕਿਹੜੇ ਭਾਸ਼ਾ ਪਰਿਵਾਰ ਨਾਲ ਹੈ? ਭਾਰਤੀ ਆਰੀਆ ਭਾਸ਼ਾ ਪਰਿਵਾਰ ਨਾਲ। ਤਾਂ ਆਈ ਹੋਪ ਤੁਹਾਨੂੰ ਭਾਸ਼ਾ ਪਰਿਵਾਰ ਬਾਰੇ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਹੋਵੇਗਾ। ਸਭ ਤੋਂ ਪਹਿਲਾਂ ਆਪਾਂ ਪੰਜਾਬੀ ਭਾਸ਼ਾ ਬਾਰੇ ਸਮਝਿਆ ਕਿ ਕੀ ਹੁੰਦੀ ਹੈ, ਕਿਹੜੀ ਹੋਰ ਵਿਦੇਸ਼ੀ ਭਾਸ਼ਾਵਾਂ ਦਾ ਉਹਤੇ ਇਫੈਕਟ ਜਿਹੜਾ ਪ੍ਰਭਾਵ ਦੇਖਿਆ ਗਿਆ, ਅਤੇ ਉਸਦੀਆਂ ਕਈ ਜਿਹੜੀਆਂ ਉਪਭਾਸ਼ਾਵਾਂ ਬਣੀਆਂ ਕਾਹਦੇ ਕਰਕੇ ਬਣੀਆਂ, ਕਿਉਂਕਿ ਦਰਿਆਵਾਂ ਨਾਲ ਵੰਡੀ ਸਾਡੀ ਇਹ ਧਰਤੀ ਪੰਜਾਬ ਦੀ ਧਰਤੀ ਹੈ। ਅਤੇ ਦਰਿਆਵਾਂ ਦੇ ਵਿਚਾਲੇ ਇਲਾਕਿਆਂ ਦੇ ਵਿੱਚ ਜਿਹੜੀ ਭਾਸ਼ਾ ਸਾਨੂੰ ਸੁਣਨ ਨੂੰ ਮਿਲਦੀ ਹੈ, ਉੱਥੇ ਉਹਨਾਂ ਦੇ ਰੂਪ ਜਿਹੜੀਆਂ ਬਦਲ ਜਾਂਦੇ ਨੇ। ਕੁਝ ਵਿਦੇਸ਼ੀ ਪ੍ਰਭਾਵਾਂ ਕਰਕੇ ਰੂਪ ਜਿਹੜੀਆਂ ਬਦਲ ਗਏ ਹੈ, ਅਤੇ ਉਹਨਾਂ ਕਰਕੇ ਪੰਜਾਬੀ ਦੀ ਜਿਹੜੀ ਕਈ ਉਪਭਾਸ਼ਾਵਾਂ ਨਿਕਲਦੀਆਂ ਨੇ, ਅਤੇ ਉਹਨਾਂ ਉਪਭਾਸ਼ਾਵਾਂ ਬਾਰੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਅਗਲੀ ਵੀਡੀਓ 'ਚ। ਲੇਕਿਨ ਇਸ ਵੀਡੀਓ ਦੇ ਵਿੱਚ ਆਪਾਂ ਭਾਸ਼ਾ ਪਰਿਵਾਰ ਬਾਰੇ ਗੱਲ ਕੀਤੀ, ਜੋ ਕਿ 4 ਹਨ ਮੁੱਖ 4: ਭਾਰਤੀ ਆਰੀਆ ਭਾਸ਼ਾ ਪਰਿਵਾਰ, ਸਾਮੀ ਭਾਸ਼ਾ ਪਰਿਵਾਰ, ਹਾਮੀ ਭਾਸ਼ਾ ਪਰਿਵਾਰ ਤੇ ਦਰਾਵੜ ਭਾਸ਼ਾ ਪਰਿਵਾਰ, ਜਿਹਦੇ ਵਿੱਚੋਂ ਪੰਜਾਬੀ ਭਾਸ਼ਾ ਦਾ ਸੰਬੰਧ ਭਾਰਤੀ ਆਰੀਆ ਭਾਸ਼ਾ ਪਰਿਵਾਰ ਨਾਲ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਉਪਭਾਸ਼ਾਵਾਂ ਬਾਰੇ ਡਿਟੇਲ ਦੇ ਵਿੱਚ ਸਟੱਡੀ ਕਰਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਪੰਜਾਬੀ ਗ੍ਰਾਮਰ ਦੀਆਂ ਆਉਣ ਵਾਲੀਆਂ ਸਾਰੀਆਂ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਤੁਸੀਂ ਮੈਨੂੰ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਥੈਂਕ ਯੂ।